ਪੰਜਾਬ ਦੇ ਉੱਤੇ ਜਿਹੜੀ ਆਫਤ ਆਈ ਹੈ, ਰੁੜ ਗਿਆ ਪੰਜਾਬ ਤੇ ਡੁਬੋਇਆ ਗਿਆ ਪੰਜਾਬ। ਬੜਾ ਦੁੱਖ ਮੰਨਿਆ। ਆ ਸਾਡੇ ਹਰਿਆਣੇ ਤੋਂ ਵੀਰ ਆਏ ਨੇ ਜਿਹੜੇ ਕਿ ਜ਼ਿਲ੍ਹਾ ਸਰਸਾ ਤੇ ਡੱਬਵਾਲੀ ਤੋਂ। ਇਹਨਾਂ ਦੇ ਮਨ ਨੂੰ ਬੜਾ ਦੁੱਖ ਹੋਇਆ। ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਦੇਖੀਆਂ। ਸੰਤ ਬਾਬਾ ਜਗਜੀਤ ਸਿੰਘ ਜੀ ਬੇਗਮਪੁਰੇ ਵਾਲੇ, ਗੁਰਦੁਆਰਾ ਬਾਬਾ ਧੰਨਾ ਜੀ ਨੇੜੇ ਫਲੌਰ ਤੇ ਜ਼ਿਲ੍ਹਾ ਜਲੰਧਰ ਵਾਲੇ। ਇਹਨਾਂ ਨੇ ਵੇਖਿਆ ਵੀ ਜਿਹੜੇ ਲੋਕ ਦਰਿਆਵਾਂ ਦੇ ਵਿੱਚ ਫਸੇ ਨੇ, ਜਿਨ੍ਹਾਂ ਦਾ ਆਉਣ ਜਾਣ ਦਾ ਔਖਾ ਕੰਮ ਹੈ, ਉਹਨਾਂ ਦੇ ਵੱਲੋਂ ਆ ਸੰਗਤ ਦੀ ਸੇਵਾ ਦੇ ਵਾਸਤੇ ਆ ਅਗਨ ਬੋਟ ਆ ਜਿਹੜਾ ਬੇੜਾ ਇਹ ਦਿੱਤਾ ਗਿਆ ਸੰਗਤਾਂ ਨੂੰ, ਤਾਂ ਕਿ ਇਹ ਆਪਣੇ ਕਰਮ ਵਾਲੇ ਪਿੰਡ ਜਾ ਸਕਣ, ਇੱਧਰ ਆ ਕੇ ਆਪਣੀਆਂ ਪੈਲੀਆਂ ਸੰਭਾਲ ਸਕਣ। ਇਹ ਜਦੋਂ ਵੀਡੀਓ ਵੇਖੀ ਜਾਣ ਤੇ ਇਹਨਾਂ ਦੇ ਮਨ ਤੇ ਬੜਾ ਇਸ ਗੱਲ ਦਾ ਅਸਰ ਹੋਇਆ ਵੀ ਕੋਈ ਇਹੋ ਜਿਹਾ ਮਨੁੱਖ ਵੀ ਜਿਹੜਾ ਕਿਸੇ ਦਰਦੀ ਨੂੰ, ਕਿਸੇ ਦੁਖੀ ਬੰਦੇ ਦੀ ਬਾਂਹ ਵੀ ਫੜਦਾ ਏ। ਤੇ ਜਦੋਂ ਹੁਣ ਆਏ ਤੇ ਰਾਹ ਦੇ ਵਿੱਚ ਜਿਹੜਾ ਕਿ ਹੁਸੈਨਪੁਰ ਬੂਲੇ ਕਬੀਰਪੁਰ ਦਾ ਇਲਾਕਾ, ਸੁਲਤਾਨਪੁਰ ਲੋਧੀ ਦਾ ਏਰੀਆ, ਬਿਆਸਾ ਦਰਿਆ ਦਾ ਏਰੀਆ, ਜਿੱਥੇ ਕਿ ਬਾਬਾ ਜਗਜੀਤ ਸਿੰਘ ਜੀ ਬੇਗਮਪੁਰੇ ਵਾਲੇ, ਗੁਰਦੁਆਰਾ ਬਾਬਾ ਧੰਨਾ ਜੀ ਵਾਲੇ, ਉਹਨਾਂ ਨੇ ਆਪਣਾ ਬੇਸ ਕੈਂਪ ਲਾ ਦਿੱਤਾ ਹੈ। ਤੇ ਜਿੱਥੇ ਕਿ ਹੁਣ ਡੀਜ਼ਲ ਦੀ ਸੇਵਾ ਆਰੰਭ ਹੋ ਜਾਣੀ ਹੈ, ਜਿੱਥੇ ਜ਼ਮੀਨਾਂ ਦੀ ਵਹਾਈ ਕੀਤੀ ਜਾਵੇਗੀ, ਬਿਜਾਈ ਦੇ ਵਾਸਤੇ ਬੀਜ ਦਿੱਤੇ ਜਾਣਗੇ, ਖਾਦਾਂ ਦਿੱਤੀਆਂ ਜਾਣਗੀਆਂ, ਦਵਾਈਆਂ ਦਿੱਤੀਆਂ ਜਾਣਗੀਆਂ। ਤੇ ਘਰਾਂ ਵਾਸਤੇ ਜਿੱਥੇ ਇਨਫੈਕਸ਼ਨ ਬਹੁਤ ਫੈਲ ਰਹੀ ਹੈ ਨਾ, ਬਾਬਾ ਜੀ ਵੱਲੋਂ ਉੱਥੇ ਵੀ ਬਹੁਤ ਸਾਰੀ ਦਵਾਈਆਂ ਦੀ ਸੇਵਾ ਕੀਤੀ ਜਾਂਦੀ ਹੈ। ਇਹ ਸੱਜਣਾ ਦਾ ਬੜਾ ਮਨ ਖੁਸ਼ ਹੋਇਆ। ਇਹਨਾਂ ਨੇ ਇੱਛਾ ਜ਼ਾਹਰ ਕੀਤੀ ਵੀ ਜਿਹੜਾ ਤੁਸੀਂ ਬੇੜਾ ਦਿੱਤਾ ਏ, ਤੇ ਨਾਲੇ ਬੇੜਾ ਦੇਖਣਾ ਤੇ ਨਾਲੇ ਦਰਿਆ ਬਿਆਸਾ ਜਿਹਦੇ ਉਛਲ ਕੇ ਪੈਂਦਾ ਸੀ, ਜਨਤਾ ਨੇ ਰੋਡ ਦਿੱਤਾ ਜਾਣੀ, ਉਹ ਵੀ ਆਪਾਂ ਨੂੰ ਵੇਖਣਾ ਏ। ਆ ਸਾਰੇ ਸੱਜਣ ਵੇਖ ਸਕਦੇ ਹੋ ਵੀ ਹੁਣ ਬੇੜੇ ਵਿੱਚ ਬੈਠੇ ਨੇ ਸੱਜਣ, ਤੇ ਨਾਲ ਦੀ ਨਾਲ ਆ ਦਰਿਆ ਬਿਆਸਾ ਦਾ ਗੇੜਾ ਕੱਢ ਕੇ ਆਏ। ਨਹੀਂ ਪਤਾ ਲੱਗੇ ਵੀ ਇੱਥੇ ਬਾਬਿਆਂ ਨੇ ਸ਼ੁਰੂਆਤ ਕੀਤੀ ਹੋਈ ਹੈ। ਤੇ ਇਸ ਕਾਰਜ ਦੇ ਵਿੱਚ ਸਾਡੇ ਪੰਜਾਬ ਦੀਆਂ ਸਾਰੀ ਜਥੇਬੰਦੀਆਂ ਨੇ ਬੜੀ ਸੇਵਾ ਕੀਤੀ। ਸੋ ਹਿਰਦ ਲੋਕਾਂ ਨੇ ਬੜਾ ਸਾਥ ਦਿੱਤਾ। NRI ਵੀਰ ਜਿਹੜੇ ਵਰਲਡ ਵਿੱਚ ਬੈਠੇ ਨੇ, ਗੁਰੂ ਨਾਨਕ ਨਾਮ ਲੇਵਾ, ਉਹਨਾਂ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਹੈ। ਇਹ ਵੀਰ ਵੀ ਸਹਿਯੋਗ ਦੇਣ ਵਾਸਤੇ ਸਾਡੇ ਕੋਲ ਪਹੁੰਚੇ ਨੇ। ਇਹਨਾਂ ਆਇਆਂ ਨੂੰ ਬਾਬਾ ਜੀ ਵੱਲੋਂ ਜੀ ਆਇਆ ਕਿਹਾ ਜਾਂਦਾ ਹੈ, ਧੰਨਵਾਦ ਕੀਤਾ ਜਾਂਦਾ ਹੈ। ਬੇਨਤੀਆਂ ਪ੍ਰਵਾਨ ਕਰਨੀਆਂ ਤੇ ਸੰਗਤਾਂ ਸਾਰਿਆਂ ਨੂੰ ਅੱਗੇ ਵੀ ਬੇਨਤੀਆਂ ਕਰਦੇ ਵੀ ਵੱਧ ਤੋਂ ਵੱਧ ਸੇਵਾ ਭੇਜੋ, ਤਾਂ ਕਿ ਜਿਹੜੀਆਂ ਪੈਲੀਆਂ ਵਾਹੀਆਂ ਜਾ ਸਕਣ, ਬਜਾਈਆਂ ਕੀਤੀਆਂ ਜਾ ਸਕਣ। ਸਾਰੇ ਇੱਕੋ ਤਰ੍ਹਾਂ ਦੇ ਨਹੀਂ, ਬਹੁਤ ਸਾਰੇ ਵੀਰ ਇਦਾਂ ਦੇ ਵੀ ਨੇ ਜਿਨ੍ਹਾਂ ਦੇ ਕੋਲ ਹੁਣ ਝੋਨੇ ਦੇ ਮਰ ਜਾਣ ਕਰਕੇ ਤੇ ਅੱਗੋਂ ਕਣਕ ਬੀਜਣੀ ਬੜੀ ਔਖੀ ਹੈ। ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਆ ਜ਼ਿਲ੍ਹਾ ਸਰਸਾ, ਤਹਿਸੀਲ ਡੱਬਵਾਲੀ, ਪਿੰਡ ਦੇਸੂਜੋ ਦਾ, ਹਰਿਆਣੇ ਤੋਂ। ਉਧਰ ਜਦੋਂ ਸੋਸ਼ਲ ਮੀਡੀਆ ਤੇ ਵੇਖਦੇ ਸੀ ਤੇ ਅੱਜ ਅਸੀਂ ਆਪ ਅੱਖੀਂ ਦੇਖਿਆ, ਜਦੋਂ ਗਰਾਊਂਡ ਲੈਵਲ ਤੇ ਆ ਕੇ ਪਤਾ ਲੱਗਿਆ ਤੇ ਇੰਨਾ ਨੁਕਸਾਨ ਹੋਇਆ ਜੀ ਵੀ ਸਾਡੀਆਂ ਅੱਖਾਂ ਦੇਖ ਨਹੀਂ ਸਕਦੀਆਂ। ਕਿਸਾਨਾਂ ਦੇ ਐਡੇ ਸੋਹਣੇ ਝੋਨੇ ਸਭ ਤਬਾਹ ਹੋ ਗਏ। ਅੱਜ ਅਸੀਂ ਜਿਹੜੀ ਡੀਜ਼ਲ ਦੀ ਸੇਵਾ ਪਿਛਲੇ ਮਹੀਨੇ ਤੋਂ ਇਕੱਠੀ ਕੀਤੀ ਹੈ ਦੇਸੂਜੋ ਦਾ ਪਿੰਡ ਦੇ ਵਿੱਚ, ਲਗਭਗ ਅਸੀਂ 4500-5000 ਲੀਟਰ ਡੀਜ਼ਲ ਦਾ ਅਸੀਂ ਪ੍ਰਬੰਧ ਕੀਤਾ ਹੈ। ਉਹ ਅਸੀਂ ਵੇਖਣ ਆਏ ਸੀਗੇ ਵੀ ਸਾਡਾ ਪੈਸਾ ਜੋ ਪਿੰਡ ਦੇ ਕੋਈ ਗਰੀਬਾਂ ਨੇ, ਜਾਂ ਸਾਨੂੰ ਦਿਹਾੜੀ ਕਰਨ ਵਾਲੇ ਤੱਕ ਵੀ ਸਾਨੂੰ 100-100 ਰੁਪਇਆ, 50-50 ਰੁਪਏ ਦੇ ਕੇ ਵੀ ਸਾਡੇ ਕੋਲੇ ਪੈਸੇ ਇਕੱਠੇ ਹੋਏ ਹੈ, ਤੇ ਉਹ ਸਹੀ ਤਰੀਕੇ ਨਾਲ ਲੱਗ ਜਾਣ। ਅਸੀਂ ਖੁਦ ਇੱਥੇ ਬਾਬਾ ਜੀ ਕੋਲੇ ਅੱਜ ਆਏ ਹਾਂ। ਬੜੀ ਖੁਸ਼ੀ ਹੋਈ ਬਾਬਾ ਜੀ ਨੂੰ ਮਿਲ ਕੇ। ਇਹ ਬਹੁਤ ਤਗੜੀ ਸੇਵਾ ਕਰ ਰਹੇ ਬਾਬਾ ਜੀ। ਤੇ ਅਸੀਂ ਆ ਬੇੜਾ ਇਹਨਾਂ ਨੇ ਜਿਹੜਾ ਬਣਵਾਇਆ ਹੈ, ਉਹ ਸਾਨੂੰ ਕਹਿੰਦੇ ਵੀ ਅੱਜ ਤੁਹਾਨੂੰ ਦਿਖਾਉਣੇ, ਅਸੀਂ ਦੇਖਿਆ ਤੇ ਬਹੁਤ ਲੱਗਦਾ। ਪਰ ਹੋਰ ਵੀ ਸਾਡੇ ਇਲਾਕੇ ਵਾਲਿਆਂ ਨੂੰ ਮੈਂ ਕਹਿਣਾ ਚਾਹਣਾ ਹੈ, ਜਿਹੜੇ ਉਧਰ ਮੇਰੇ ਪਿੰਡਾਂ ਬੰਨੀ ਹੈ, ਵੀ ਆਓ 2-4 ਦਿਨ ਇੱਥੇ ਰਹੋ, ਆਪਦੇ ਹੱਥੀਂ ਸੇਵਾ ਕਰਕੇ ਜਾਓ ਡੀਜ਼ਲ ਦੀ। ਬਾਬਾ ਜੀ ਕਹਿੰਦੇ ਟਰੈਕਟਰ ਬਹੁਤ ਹੈ, ਆਪਾਂ ਲੋਕਾਂ ਦੀ ਕਣਕ, ਇੱਥੇ ਜਿਹੜੇ ਭਰਾਵਾਂ ਦੇ ਝੋਨਾ ਖਰਾਬ ਹੋ ਗਿਆ ਵੀ ਅਗਲੀ ਫਸਲ ਬੀਜੀ ਜਾਵੇ, ਉਹਦੇ ਵਾਸਤੇ ਡੀਜ਼ਲ ਦਾ ਪ੍ਰਬੰਧ 2 ਦਿਨਾਂ ਤੱਕ ਟਰੈਕਟਰ ਲੱਗ ਜਾਣੇ ਹੈ, ਜੋ ਝੋਨੇ ਨੂੰ ਵਾਹ ਕੇ ਰੂਟਾਵੇਟਰ ਮਾਰ ਕੇ ਵੀ ਜ਼ਮੀਨ ਉਪਜਾਊ ਬਣ ਜੇ ਅਗਲੀ ਕਣਕ ਵਾਸਤੇ। ਤੇ ਹੋਰ ਵੀ ਬੇਨਤੀ ਕਰਦੇ ਆ ਸਾਡੇ ਉਧਰ ਪਿੰਡਾਂ ਚੋਂ ਵੀ ਵੱਧ ਤੋਂ ਵੱਧ ਇੱਧਰ ਸੇਵਾ ਵਾਸਤੇ ਆਇਓ। ਬਾਬਾ ਜੀ ਦਾ ਫੋਨ ਨੰਬਰ ਵੀ ਦੇਵਾਂਗੇ, ਬਾਬਾ ਜੀ ਜਗਜੀਤ ਸਿੰਘ ਜੀ ਜੈਪੁਰ ਵਾਲੇ, ਜੋ ਬਹੁਤ ਤਗੜੇ। ਬਾਬਾ ਜੀ ਦਾ ਨੰਬਰ ਹੈਗਾ ਜੀ 95 017 ਜੀ, 95217 ਜੀ, 19280, 95217 ਜੀ, 19280। ਤੇ ਬਹੁਤ ਬਹੁਤ ਧੰਨਵਾਦ ਕਰਦੇ ਵੀਰਾਂ ਦਾ। ਦੇਸੂ ਪਿੰਡ ਆਪਣਾ, ਹਾਂਜੀ ਦੇਸੂ ਜੋਧਾ ਤੋਂ, ਔਰ ਡੱਬਵਾਲੀ ਤਹਿਸੀਲ ਜਿਹੜੀ ਆ, ਸਰਸਾ ਜ਼ਿਲ੍ਹਾ ਜਿਹੜਾ ਪੈਂਦਾ ਇਹਨਾਂ ਦਾ। ਮੈਂ ਤਕਰੀਬਨ ਬਹੁਤ ਵਿਚਰਿਆ ਇਹਨਾਂ ਦੇ ਨਾਲ, ਪਹਿਲੋਂ ਵੀ ਜਿਹੜੇ ਇਹਨਾਂ ਦੇ ਏਰੀਏ ਦੇ ਜਿਹੜੇ ਕਿਸਾਨ ਵੀਰ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਨੀ ਅੰਦੋਲਨ ਲੜਦੇ ਰਹੇ ਆ, ਔਰ ਧੰਨਵਾਦ ਵੀ ਕਰਦਾ ਇਹਨਾਂ ਦਾ, ਯੋਧਿਆਂ ਦਾ। ਬੜੀ ਖੁਸ਼ੀ ਹੋਈ ਅੱਜ ਮਿਲ ਕੇ ਇਹਨਾਂ ਨੂੰ। ਤੇ ਮੈਂ ਇਹਨਾਂ ਨੂੰ ਇਹ ਵਿਸ਼ਵਾਸ ਵੀ ਦਿੱਤਾ, ਮੈਂ ਕਿਹਾ ਭਾਈ ਤੁਸੀਂ ਆਪਦੇ ਹੱਥੀਂ ਸੇਵਾ, ਮੇਰੀ ਬੇਨਤੀ ਜ਼ਰੂਰ ਕਬੂਲ ਕਰਿਓ ਵੀ ਹੱਥ ਜੋੜ ਕੇ ਆ ਵੀ ਤੁਸੀਂ ਜਿਹੜੇ ਹਰਿਆਣੇ ਦੇ ਵੀਰ ਆਉਣੇ ਰਹਿਣ ਵਾਸਤੇ, ਤੁਹਾਡੇ ਵਾਸਤੇ ਪੂਰਾ ਪ੍ਰਬੰਧ ਹੈ ਸਾਡੇ ਕੋਲ, ਔਰ ਜਿੰਨੇ ਦਿਨ ਵੀ ਰਹਿਣਾ ਤੁਸੀਂ ਸਾਡੇ ਕੋਲ ਇੱਥੇ ਖੁਸ਼ੀ ਰਹੋ, ਸੇਵਾ ਕਰੋ, ਆ ਕੇ ਹੱਥੀਂ ਸੇਵਾ ਕਰੋ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਮੇਰੇ ਭਰਾ ਜਿਹੜੇ 4 ਆ ਕੇ ਹਰਿਆਣੇ 'ਚੋਂ ਸੇਵਾ ਮੇਰੇ ਨਾਲ ਮੋਢੇ ਜੋੜ ਕੇ ਕਰਨਗੇ। ਮੈਂ
ਇਹਨਾਂ ਦਾ ਡੱਬ ਵਾਲੀ ਵਾਲੇ ਵੀਰਾਂ ਦਾ ਔਰ ਹਰਿਆਣੇ ਤੋਂ ਜਿਹੜੇ ਸਾਡੇ ਸਾਰੇ ਵੀਰ ਜਿਹੜੇ ਆਏ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਹਿਲਾਂ ਤਾਂ ਸਾਡੇ ਦੁੱਖ ਦੀ ਘੜੀ ਤੇ ਜਿਹੜੇ ਸਾਡੇ ਕੋਲ ਆਏ ਨੇ, ਕਿਉਂਕਿ ਸਾਡਾ ਫਰਜ਼ ਵੀ ਆ, ਪਰ ਮੈਂ ਨਾ ਵੀ ਜਿਵੇਂ ਵੀਰ ਨੇ ਦੱਸਿਆ ਨਾ, ਇਹ ਹੀ ਮੇਰੀ ਬੇਨਤੀ ਆ ਤੁਹਾਨੂੰ ਵੀ ਜਿਹੜੀ ਕੱਲੀ ਕੱਲੀ ਕਿਰਤ ਜਿਹੜੀ ਆ ਨਾ ਉਹ ਘਾਲ ਠਾਏ ਪਵੇ ਕਿਸੇ ਦੀ, ਇਹ ਨਾ ਵੀ ਗਲਤ ਜਗ੍ਹਾ ਨਾ ਲੱਗੇ, ਹਾਂਜੀ ਆਪਦੇ ਹੱਥੀ ਕਰਕੇ ਜਾਣਗੇ। ਮੈਂ ਵੀਰਾਂ ਨੂੰ ਇਹਨਾਂ ਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਤਾਂ ਸੇਵਾ ਤੁਹਾਡੀ ਕਬੂਲ ਕਰਨੀ ਆ ਇਸ ਏਰੀਏ ਵਿੱਚ, ਜੇ ਤੁਸੀਂ ਹੱਥੀ ਸੇਵਾ ਕਰੋਗੇ ਆਗੇ ਤੇ ਮੈਨੂੰ ਵੀ ਖੁਸ਼ੀ ਹੋਊਗੀ, ਤੁਹਾਨੂੰ ਵੀ ਖੁਸ਼ੀ ਹੋਊਗੀ ਜੋ ਲਾ ਕੇ ਜਾਓਗੇ ਆਪਦੇ ਹੱਥੀ। ਤੇ ਮੇਰੀ ਇਹ ਬੇਨਤੀ ਜਿਹੜੇ ਵੀਰ ਪਾਣੀ ਦੀਆਂ ਬੋਲਾਂ ਲਿਆਉਂਦੇ ਆ ਟਰਾਲੀਆਂ ਭਰ ਕੇ ਰਾਸ਼ਨ ਲਿਆਉਂਦੇ, ਨਾ ਲਿਓ, ਰਾਸ਼ਨ ਬਹੁਤ ਸਾਡੇ ਕੋਲ ਵਾਧੂ ਪਿਆ ਆ, ਅਸੀਂ ਜਿੰਨਾ ਚਿਰ ਮਰਜ਼ੀ ਲੰਗਰ ਚਲਾ ਸਕਦੇ ਹੋਰ। ਤੇ ਸਮਾਂ ਜਿਹੜਾ ਬੜਾ ਭਿਆਨਕ ਸਮਾਂ ਸਾਹਮਣ ਵਾਲਾ, ਅਸੀਂ ਕਣਕਾਂ ਬੀਜ ਲਈਏ ਇਹਨਾਂ ਦੀਆਂ ਵੀਰਾਂ ਦੀਆਂ, ਔਰ ਰੂਟਾਵੀਟਰ ਕੱਲ ਤੋਂ ਸ਼ੁਰੂ ਹੋ ਜਾਣੇ, ਅੱਜ ਹੀ ਸ਼ੁਰੂਆਤ ਕਰ ਦੇਣੀ ਆਉਣਾ। ਔਰ ਜਿਹੜੇ ਰੂਟਾਵੀਟਰ ਨਾਲ ਜਿਹੜਾ ਆਪਾਂ ਜ਼ਮੀਨ ਜਿਹੜੀ ਇਹਨਾਂ ਦੀ ਜਿਹੜੇ ਝੋਨਾ ਵਿੱਚ ਵਾਹ ਕੇ ਔਰ ਚੰਗੀ ਤਰ੍ਹਾਂ ਸਵਾਰ ਕੇ ਜ਼ਮੀਨ ਜਿਹੜੀ ਇਹਨਾਂ ਨੂੰ ਕਣਕ ਬੀਜ ਕੇ ਦਈਏ, ਕਿਉਂਕਿ ਕਿਸਾਨ ਜਿਹੜਾ ਬਿਲਕੁਲ ਮਰਨ ਕਿਨਾਰੇ ਵਾਲਾ ਕੰਮ ਹੋ ਗਿਆ, ਕਿਉਂਕਿ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ, ਤੁਹਾਨੂੰ ਪਤਾ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ। ਮੈਂ ਪਹਿਲਾਂ ਤਾਂ ਧੰਨਵਾਦ ਇਹਨਾਂ ਦਾ ਕਰਨਾ, ਜਿਹੜੀ ਵੱਡੀ ਗੱਲ ਇਹਨੇ ਕੀਤੀ ਗਰਾਊਂਡ ਲੈਵਲ ਵਾਲੀ ਜਿਹੜੀ ਅਸੀਂ ਕਰਦੇ ਨੇ ਤੁਹਾਡਾ, ਕਿਉਂਕਿ ਗਰਾਊਂਡ ਲੈਵਲ ਤੇ ਜਦੋਂ ਅਸੀਂ ਆਉਣੇ ਆ ਨਾ, ਜਿਹੜੇ ਵੀਰ ਵੀ ਮੇਰੇ ਹਰਿਆਣੇ 'ਚ ਆਉਂਦੇ, ਯੂਪੀ 'ਚ ਆਉਂਦੇ, ਮਹਾਰਾਸ਼ਟਰ 'ਚ ਆਉਂਦੇ ਆ, ਪਹਿਲਾਂ ਸਿੱਧੇ ਸਾਡੇ ਕੋਲ ਆਓ, ਇੱਥੇ ਪਹਿਲਾਂ ਆ ਕੇ ਵੇਖੋ, ਆ ਤੁਹਾਨੂੰ ਚੰਗਾ ਲੱਗੇ ਫਿਰ ਸੇਵਾ ਕਰੋ ਆਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।